ਦੇ ਤੈਨੂੰ ਸਹੀ ਸਹੀ ਦੱਸੀ, ਤੈਨੂੰ ਲੱਗਦਾ ਮੇਰੇ ਵਾਲਾਂ ਨੂੰ ਹਲਕਾ ਹਲਕਾ ਤੇਲ ਲੱਗਾ? ਹਾਂਜੀ, ਔਰ ਆਉਂਦਿਆਂ ਮੈਂ ਪੁੱਛਿਆ ਵੀ ਕਿ ਉਸਤਾਦ ਜੀ ਕਿਹੜਾ ਅੱਲਾ ਦੀ ਕਰ। ਕਸਮ ਹੈ ਮੈਂ ਕੁਛ ਨਹੀਂ ਲਾਇਆ। ਜਿਹੜੇ ਅਚਾਰ ਨੂੰ ਸਮਝਦੇ ਨੇ ਉਹ ਸਿਰਫ ਇਹਦਾ ਕਲਰ ਦੇਖਣ ਬਸ। ਤੇਲ ਦੀ ਕੁਆਲਿਟੀ ਚੈੱਕ ਕਰੋ, ਸਰੋਂ ਦੇ ਤੇਲ ਦੀ ਕੁਆਲਿਟੀ ਚੈੱਕ ਕਰੋ, ਠੀਕ ਹੈ ਜੀ? ਔਰ ਇਹ ਤੁਸੀਂ ਅਚਾਰ ਦੀ ਕੁਆਲਿਟੀ ਕਲਰ ਚੈੱਕ ਕਰੋ ਅਚਾਰ ਦਾ। ਇਹ ਬੋਨਲੈਸ ਤੋਂ ਮਰਾਦ ਇਹਦੇ 'ਚ ਗਿਟਕ ਨਹੀਂ ਗੀ। ਮੈਂ ਤੁਹਾਨੂੰ ਪਤਾ ਕੀ ਗੱਲ, ਮੈਂ ਤੁਹਾਨੂੰ ਦੱਸਾਂ, ਮੈਂ ਜਿਹੜੀ ਜਿਹੜੀ ਮੈਂ ਚੀਜ਼ ਤੁਹਾਨੂੰ ਦਿਆਂਗਾ ਨਾ, ਕਿਉਂਕਿ ਮੈਨੂੰ ਪਤਾ ਹੈ ਕਿ ਯਾਰ ਮੈਂ ਤੁਹਾਨੂੰ ਬੜੀ ਮਿਹਨਤ ਨਾਲ ਹਾਸਲ ਕੀਤਾ ਹੈ ਤੁਹਾਨੂੰ, ਤੇ ਮੈਂ ਕੋਈ ਵੀ ਚਵਲ ਮਾਰ ਕੇ ਨਾ ਤੇ ਤੁਹਾਨੂੰ ਨਾ ਤੇ ਨਾਰਾਜ਼ ਕਰ ਸਕਦਾ, ਨਾ ਤੁਹਾਡੇ ਨਾਲ ਕੋਈ ਮੈਂ ਗੇੜਾ ਕਰ ਸਕਦਾ, ਨਾ ਮੈਂ ਤੁਹਾਨੂੰ ਲੁੱਟ ਸਕਦਾ, ਕਿਉਂਕਿ ਮੈਂ ਅੱਧੇ ਨਾਲ ਬਹੁਤੀ ਜ਼ਿੰਦਗੀ ਆਪਣੀ ਸਟਰਗਲ 'ਚ ਲੰਘਾ ਕੇ ਨਾ ਤੇ ਤੁਹਾਨੂੰ ਹਾਸਲ ਕੀਤਾ। ਜੈਨੂਇਨ ਜਿਹੜੀ ਗੱਲ ਇਸ ਤੋਂ ਹੁਣ ਹੋ ਗਈਆਂ ਤਿੰਨ ਚੀਜ਼ਾਂ, ਇੱਕ ਸ਼ਹਿਦ ਛੋਟੀ ਮੱਖੀ ਦਾ ਪਿਓਰ ਖਾਲਸ ਅਚਾਰ, ਇਹ ਤੇ ਮੇਰਾ ਘਰ ਦਾ ਮੇਰੀ ਮਾਂ ਦੇ ਹੱਥਾਂ ਦਾ ਅਚਾਰ ਹੈ ਨਾ, ਠੀਕ ਹੈ ਨਾ, ਤੇ ਸ਼ੈਂਪੂ। ਤੁਸੀਂ ਇਹ ਸਮਝਣਾ ਕਿ ਅਸੀਂ ਕਿਸੇ ਕੋਲੋਂ ਨਾ ਆਪ ਬਣਵਾਇਆ ਵਾ, ਬਸ ਮਿੱਠਾ ਮਿੱਠਾ ਪਹਿਲਾਂ ਮਿੱਠੇ ਨੂੰ ਕਰ ਦੇਣਾ। ਚੁੱਕ ਲੈ, ਨਹੀਂ ਤੇ ਤੈਨੂੰ ਮੌਲਾ ਚੁੱਕ ਲੇ। ਉਹ ਚੁੱਕ ਲੈ ਯਾਰ, ਉਹ ਮਿੱਠੇ ਫੋਨ ਚੁੱਕ ਚੁੱਕ ਲੋ। ਹਾਂ ਹਾਂ, ਅਸਲਾਮ ਵਾਲੇਕੁਮ ਮਿੱਠਾ ਜੀ। ਵਾਲੇਕੁਮ ਸਲਾਮ ਮਿੱਠੇ, ਕੀ ਹਾਲ ਆ, ਕਿੱਥੇ ਆ ਮਿੱਠੇ? ਠੀਕ ਆ, ਮੈਂ ਟੋਬੇ ਆਇਆ ਤੇਰਾ ਫੈਮਿਲੀ ਨਾਲ। ਖੈਰ ਸੀ ਜੀ? ਟੋਬੇ, ਚਲੋ। ਉਹ ਯਾਰ ਮੈਂ ਅਸਲ ਦੇ ਵਿੱਚ ਨਾ ਅੱਜ ਤੁਹਾਡੇ ਸਾਰਿਆਂ ਦੀ ਰੋਟੀ ਦਾ ਇੰਤਜ਼ਾਮ ਕੀਤਾ ਸੀ ਉਹ, ਤੇ ਫੌਤ ਹੋ ਗਿਆ ਤੁਹਾਡੇ। ਤੂੰ ਸਿਰਫ ਹਮੇਸ਼ਾ ਫੌਤਗੀ ਦੀਆਂ ਰੋਟੀਆਂ ਖਾਧੀਆਂ ਵਾ। ਤੁਸੀਂ ਹਮੇਸ਼ਾ ਸਿਰਫ ਫੌਜ ਦੀ ਰੋਟੀ ਖਵਾਈ ਆ, ਬਲਕਿ ਵੀ ਤੁਸੀਂ ਨਹੀਂ ਖਵਾਈ, ਤੁਹਾਡੇ ਨਨਿਆਲ ਵਾਲੇ ਦਦਿਆਲ ਵਾਲੇ ਦਿੰਦੇ, ਤੁਸੀਂ ਖਾਣ ਵਾਲਿਆਂ 'ਚ ਪਰਤਾ ਕੇ ਵੱਡੇ ਹੋ ਜਾਂਦੇ ਬਸ। ਰੋਟੀ ਦਾ ਤੂੰ ਨਾ ਮੈਣਾ ਮਾਰ, ਤੂੰ ਤੇ ਆਪਣੇ ਵਿਆਹ ਤੇ ਵੀ ਸਮੋਸਿਆਂ ਹੀ ਦਿੱਤੀਆਂ ਸੀ ਉਹ ਬੇਟੇ, ਰੋਟੀ ਤੂੰ ਉਦੋਂ ਵੀ ਨਹੀਂ ਸੀ ਦਿੱਤੀ। ਤੁਸੀਂ ਉਹ ਵੀ ਤਿੰਨ ਤਿੰਨ ਵਾਰੀ ਲਈਆਂ ਸੀਗੀਆਂ, ਆਬੂ ਦੀ ਦੇ ਦਿਓ, ਦੱਦ ਦੀ ਦੇ ਦਿਓ, ਪਤਾ ਨਾ ਘਰ 'ਚ ਆਪਣੀ ਦੁਕਾਨ ਪਾ ਲਈ ਸੀ। ਬਸ ਕਰਦੇ, ਮੈਨੂੰ ਤੇਰਾ ਸਾਰਾ ਪਤਾ ਵਾ, ਤੈਨੂੰ ਵੱਡੇ ਭਰਾ ਨੇ ਕਿਹਾ ਵੀ ਰੋਟੀ ਖੋਲ ਦਿਓ ਤੇ ਤੂੰ ਉਹ ਟਿਫਨ ਦੇ ਵਿੱਚੋਂ ਰੋਟੀ ਖੋਲ ਕੇ ਸਾਰਿਆਂ ਅੱਗੇ ਰੱਖਦੀ ਸੀ ਉਹ। ਤੇਰੀ ਮਿਹਰਬਾਨੀ ਆ ਯਾਰ, ਮੈਂ ਤੇਰੇ ਨਾਲ ਕੋਈ ਪਿਆਰ ਮੁਹੱਬਤ ਨਾਲ ਗੱਲ ਕਰਨ ਦੇ, ਕੋਈ ਜੁਗਤਬਾਜ਼ੀ ਸ਼ੁਰੂ ਕਰਤੀ ਆ, ਤੂੰ ਟੋਬੇ ਆ, ਕਰੋ ਜੀ ਕਰੋ, ਤੂੰ ਟੋਬੇ ਆ। ਚਲੋ ਫਿਰ ਇਨਸ਼ਾਅੱਲਾ ਨੈਕਸਟ ਟਾਈਮ ਸੀ, ਹੁਣ ਮੈਂ ਸੋਣੀ ਨੂੰ ਤੇ ਫੈਸਲ ਭਾਈ ਨੂੰ ਕਹਿ ਦਿੰਦਾ ਵਾਂ। ਕਾਹਦਾ ਕਹਿ ਦੇ ਤੂੰ ਉਹਨਾਂ ਨੂੰ ਕਹਿ ਦੇ। ਯਾਰ ਰੋਟੀ ਸੀ ਅੱਜ, ਮੈਂ ਅਰੇਂਜ ਕੀਤਾ ਸੀ ਖਾਣੇ ਦਾ, ਮੈਂ ਕਿਹਾ ਚਲੋ ਰੋਟੀ ਤੁਹਾਡੇ ਲਈ ਸਾਰੇ ਭਰਾਵਾਂ ਲਈ। ਹੈਂ, ਚਲੋ ਕੋਈ ਗੱਲ ਨਹੀਂ। ਕਿਹੜੀ ਰੋਟੀ? ਕਿਹੜੀ ਰੋਟੀ ਗੱਲ ਤਾਂ ਯਾਰ, ਰੋਟੀ ਉਹ ਹੀ ਇੱਕੋ ਹੀ ਹੁੰਦੀ ਆ, ਤੈਨੂੰ ਸਲਾਨੀ ਵਾਲੇ ਤੋਂ ਇਲਾਵਾ ਰੋਟੀ ਹੀ ਨਹੀਂ ਲੱਗਦੀ ਕੋਈ। ਯਾਨੀ ਕਿ ਖਾਣਾ ਕੀਤਾ ਤੂੰ ਸਾਡਾ? ਆਹੋ, ਖਾਣਾ ਰੋਟੀ ਕੀਤੀ ਹੈ ਯਾਰ ਤੁਹਾਡੀ ਸਾਰੇ। ਅੱਲਾਹ ਖੈਰ ਫਰੀਦ, ਤੇਰੇ ਉਹ ਲੈਣਾ ਜਸ਼ਨ ਹੀ ਡਈਆਂ, ਬਿਲਕੁਲ ਲਾਈਨਾਂ ਤੇਰੇ ਖਿਲਾਫ ਨੇ, ਆਪੋਜ਼ਿਟ ਨੇ ਤੇਰੇ ਇਹ। ਯਾਰ ਮਿੱਠੇ ਤੈਨੂੰ ਖੁਦਾ ਦਾ ਨਾ ਹੀ ਹੋ, ਕਿਸੇ ਟਾਈਮ ਸੀਰੀਅਸ ਹੋ ਜਾਇਆ ਕਰ, ਮੈਂ ਵਾਕਈ ਤੁਹਾਡੇ ਭਰਾਵਾਂ ਲਈ ਸਾਰਿਆਂ ਲਈ ਮੈਂ ਅਰੇਂਜ ਕੀਤਾ ਵਾ ਰੋਟੀ ਦਾ, ਤੁਸੀਂ ਆਉਣਾ ਵਾ। ਤੂੰ ਤੇ ਖੈਰ ਚਲੋ ਟੋਬੇ ਆ, ਬਾਕੀ ਫਿਰ ਸਹੀ ਇਨਸ਼ਾਅੱਲਾ। ਉਹ ਨਹੀਂ ਨਹੀਂ ਨਹੀਂ, ਮੈਂ ਇੱਥੇ ਚੱਲਦਾ ਹੀ ਹਾਂ, 5 ਮਿੰਟ ਚਾਹੀਦਾ ਤੇਰੇ ਕੋਲ ਭਰਾਵਾ, ਮੈਂ ਕੋਲ ਹੀ ਹਾਂ, ਮਦੀਨਾ ਟਾਉਨ ਹੀ ਹਾਂ, ਸੌਰੀ। ਲੱਖ ਲਾਨਾ ਤਾਂ ਤੇਰੀ ਬਰਕ ਰਫਤਾਰੀ ਤੇ। ਓਏ ਮੈਨੂੰ ਇਹ ਦੱਸ, ਤੂੰ ਟੋਬਿਓ 1 ਮਿੰਟ ਦੇ ਵਿੱਚ ਤੂੰ ਮਦੀਨਾ ਟਾਉਨ ਵੀ ਆ ਗਿਆ, ਮੈਂ ਕੈਸਾ ਕਰੈਕਟਰ ਹਾਂ ਤੂੰ? ਨੰਬਰ ਦੇਖ ਕੇ ਮੈਂ ਟੋਬੇ ਚਲਾ ਗਿਆ ਸੀ, ਮੈਂ ਕਹਿੰਦਾ ਕੋਈ 2-4 ਹਜ਼ਾਰ ਦੀ ਫਟੀਕ ਹੀ ਪਾਉਣੀ। ਹਾਂ ਸਹੀ ਗੱਲ, ਅੱਗੇ ਤੇਰੀਆਂ ਫਟੀਕਾਂ ਤੇ ਮੈਂ 3 ਮੰਜ਼ਿਲਾ ਮਕਾਨ ਬਣਾਇਆ ਹੈ ਨਾ। ਹੁਣ ਮੁਕਾ ਕਦੋਂ ਆਉਣਾ ਵਾ ਦੱਸ? ਮਕਾਨ ਆਪਣਾ ਤੂੰ ਆਉਣਾ ਪਤਾ ਕਿੰਨੇ ਵਜੇ? ਤਕਰੀਬਨ 7 ਵਜੇ। ਜੇ ਤੂੰ ਇੱਥੇ ਪਹੁੰਚ ਗਿਆ ਤੇ ਫਿਰ ਰੋਟੀ ਤੇਰੇ ਲਈ ਤਿਆਰ ਨੇ, ਤੇ ਫਿਰ ਮੇਰਾ ਵੀਰ ਅਗਲਾ ਘਰ ਵੇਖ ਲਈ ਕਿਤੇ। ਹੈ ਫਰੀਦ, ਦਿਲ ਮੁਤਮਿਨ ਨਹੀਂ ਹੋਣ ਡਿਆ ਤੇਰੇ ਰੋਟੀ ਤੇ, ਅੱਲੇ ਕਰਕੇ ਹਲਾਲ ਦੀ ਖਵਾਉਣੀ ਸਾਨੂੰ। ਹਲਾਲ ਦੀ ਪਹਿਲੀ ਵਾਰੀ ਤੇਰੇ ਨਸੀਬਾਂ 'ਚ ਹੋਣ ਲੱਗੀ, ਅੱਗੇ ਨਹੀਂ ਨਾ ਹੋਈ। ਹਲੇ ਕਦੋਂ ਹਲੇ ਹੋਣ ਲੱਗੀ, ਹੋਈ ਤਾਂ ਨਹੀਂ ਨਾ। ਯਾਰ ਮਿੱਠੇ, ਮੈਂ ਤੈਨੂੰ ਦਰ ਦਰ ਤੋਂ ਅੱਜ ਪਹਿਲੀ ਵਾਰੀ 1 ਦਰ ਦੀ ਰੋਟੀ ਖਵਾਉਣ ਲੱਗਾ ਵਾਂ। ਨਹੀਂ ਨਹੀਂ ਤੇਰੇ ਦਰ ਦਰ ਦੀ ਹੋਣੀ ਆ, ਬਲਕਿ ਤੇਰੇ ਦੁਰ ਦੁਰ ਹੋਣੀ ਆ। ਚਲੋ ਪਹੁੰਚਾਂਗੇ, ਘੱਟੋ ਘਾਲ ਜਾਣ ਦਿਓ ਸਾਨੂੰ ਕੰਮ ਤੇ। ਚਲੋ ਮੇਰਾ ਵੀਰ, ਲਾਜ਼ਮੀ ਮੇਰੀ ਖੁਸ਼ੀ ਆ, ਹੈ ਲਾਜ਼ਮੀ ਆਣਾ। ਖੁਸ਼ੀ ਤੇਰੀ ਹੋ ਸਾਡੀ ਕਦੀ। ਓਕੇ ਲਾ। ਹੈਲੋ, ਅਸਲਾਮ ਵਾਲੇਕੁਮ। ਹਾਂਜੀ ਵਾਲੇਕੁਮ ਸਲਾਮ। ਹਾਂਜੀ ਸੋਹਣੀ ਭਾਈ, ਕੀ ਹਾਲ? ਹਾਂ ਫਰੀਦ, ਮੈਂ ਠੀਕ, ਤੂੰ ਸੁਣਾ। ਸੋਹਣੀ ਭਾਈ, ਮੈਂ ਨਾ ਅੱਜ ਤੁਹਾਨੂੰ ਉਹ ਗੱਲ ਕਹਿਣ ਲੱਗਾ ਵਾਂ ਜਿਹੜੀ ਤੁਹਾਨੂੰ ਤੁਹਾਡੇ ਘਰਦਿਆਂ ਨਹੀਂ ਕਦੀ ਕਹੀ। ਨਹੀਂ ਨਹੀਂ ਸੋਹਣੀ ਭਾਈ, ਮੈਂ ਤੁਹਾਨੂੰ ਰੋਟੀ ਦਾ ਕਹਿਣਾ ਸੀ ਉਹ। ਤੇ ਮੇਰਾ ਤੰਦੂਰ ਆ, ਮੈਨੂੰ ਰੋਟੀ ਦਾ ਕਹਿਣਾ ਸੀ, ਕਿਤੇ ਤੰਦੂਰ ਵਾਲੇ ਨੂੰ ਕਹਿ ਜਾ ਕੇ ਮੈਨੂੰ ਕਹਿਣ ਡਿਆ। ਸੋਹਣੀ ਭਾਈ, ਰੋਟੀ ਦਾ ਮਤਲਬ ਕਹਿਣਾ ਇਹ ਨਹੀਂ ਹੁੰਦਾ ਵੀ ਸਿਰਫ ਤੰਦੂਰ ਵਾਲੇ ਨੂੰ ਕਹਿਣਾ, ਮੇਰਾ ਮਤਲਬ ਇਹ ਮੈਂ ਤੁਹਾਡੀ ਦਾਵਤ ਕੀਤੀ ਹੈ, ਤੁਹਾਡੀ ਰੋਟੀ ਕੀਤੀ ਹੈ, ਤੁਸੀਂ ਮੇਰੇ ਵੱਲ ਆਉਣਾ ਅੱਜ। ਯਾਨੀ ਕਿ ਤੁਸੀਂ ਸਾਨੂੰ ਰੋਟੀ ਖਵਾਉਣੀ ਹੈ? ਹਾਂਜੀ ਭਾਜੀ, ਮੈਂ ਤੁਹਾਨੂੰ ਰੋਟੀ ਖਵਾਉਣੀ ਹੈ। ਕੀ ਸੈਲਾਨੀ ਵਾਲੇ ਦਾ ਬਿਸਤਰਾ ਹੋਣ ਲੱਗ ਗਿਆ ਤੇਰਾ? ਐਡਾ ਦਲੇਰ ਤਾਂ ਤੂੰ ਹੈ ਹੀ ਨਹੀਂ ਵੀ ਸਾਨੂੰ ਰੋਟੀ ਖਿਲਾਵੇਂ, ਤੂੰ ਤਾਂ ਆਪ ਘਰੋਂ ਅਚਾਰ ਲੈ ਕੇ ਆਉਂਦਾ।
यार मेरी गल सुन, चार दिनों की जिंदगी आ, ये आप रल मिल के बह लीए, रोटी खा लीए, प्यार कर लीए। मैं पता की सोचा आप यार कि कमाई का वक्त, तो आप सारे भरा रल के कितने टाइम बह के रोटी भी खाइए है। तो इसलिए ना अज तुम मेरे वाल शाम आना वा सोनी भाई। की गल होना शाम तो कर नहीं होना सोनी भाई, गैरतमंदी नाल ही आना वा है। तेन कह के उस तो बाद रेस्क्यू 11 बाई नू फोन करना, तू जिनी खानी है मैं पता। तू 11 बाई नू फोन कर, मेरे वड्डे भाई नू फोन कर, मैं 7 बजे तो पहले पहले तेरे कोल आ, रोटी कर ला तैयार। कल्याण नूं ते मैं कॉल कीती नहीं हैगी, उन्हें ते पिट स्यापा पा लेना यार। एक सूनियर जीनियर जूनियर सीनियर वाला सानू लै के बह जांदा मामला। फैसल साहब नूं भी पुछ लो हुण, साढ़े सानू पता नहीं की मतलब समझते, न्याणे ही समझते ने हले तिकर। चुक लवो हूँ भाए ना। अल्लाह करे हूँ चुक लवे कि। अस्सलाम वालेकुम या हलल कबू। अस्सलाम वालेकुम भाजी। वालेकुम सलाम। हाँ की है भाएन, की हाल ने? ठीक हो? ठीक ठाक, तू सुना खैर? भाएन कित्थे हो? नाले एक गल सुन, जो मैं एक बार फोन जो रिजैक्ट करता, यदा मतलब मैं मसरूफ हाँ, बार बार पलम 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 है कि यार टेंशन हुई। रिजैक्ट कर दिता, मेरा प्रपोजल से भैन ते वाल, एडी कि गल फोन ही यार, काम की गल कर, दस की गल, कितने है, कितने हो तुसी? ओ यार मैं तेरा फैमिली ने जा रहे हैं बच्चों नाल आउटिंग, तेरा पिज्जा पुज्जा कहते खाना है। हाँ गड्डी से जा रहा, गुड़ मुक गया घरों? यार काम की गल कर यार, की मसला वा दस। ਤੁਸੀਂ ਕਿੱਥੇ ਜਾ ਰਹੇ ਹੋ ਮੈਨੂੰ ਦੱਸੋ ਪਹਿਲੋ। ਯਾਰ ਗੱਡੀ ਤੇ ਜਾ ਰਹੇ ਆ ਯਾਰ, ਫੈਮਿਲੀ ਨੂੰ ਲੈ ਕੇ। ਗੱਡੀ ਤੇ ਗੱਡੀ ਕਿਹੜੀ ਤੇ? ਗੱਡੀ ਕਾਰ ਹੋਰ ਕਿਹੜੀ ਗੱਡੀ? ਭਾਣ ਸਾਰੀ ਜ਼ਿੰਦਗੀ ਤੁਸੀਂ ਰੇੜੀ ਤੇ ਕਾਲਾ ਲੋਨ ਵੇਚਿਆ ਵਾ, ਕਾਰ ਕਿੱਥੋਂ ਲੈ ਲਈ ਤੁਸੀਂ? ਉਹ ਯਾਰ ਭਾਣ ਇੱਕ ਛੋਟਾ ਜਿਹਾ ਕੰਮ ਸੀ ਤੁਹਾਨੂੰ ਮੈਂ ਸਭ ਤੋਂ ਪਹਿਲੋ ਕਾਲ ਕੀਤੀ ਆ। ਉਹ ਯਾਰ ਮੈਨੂੰ ਨਾ ਕੰਮ ਕਿਹਾ ਕਰੋ ਯਾਰ, ਜਾਂ ਉਸਤਾਦ ਨੂੰ ਕਿਹਾ ਕਰੀ, ਜਾਂ ਜਿਹੜੇ ਤੇਰੇ ਚਹੇਤੇ ਆ ਨਾ ਵੈਸ ਹੋਰੀ, ਉਹਨਾਂ ਨੂੰ ਕਿਹਾ ਕਰ, ਜਾਂ ਉਹਨੂੰ ਮਿੱਠੇ ਨੂੰ ਕਿਹਾ ਕਰ ਕੰਮ। ਠੀਕ, ਮੈਨੂੰ ਨਾ ਕੰਮ ਕਿਹਾ ਕਰ। ਭਾਣ ਮੈਂ ਅੱਜ ਤੁਹਾਡੀ ਸਾਰਿਆਂ ਭਰਾਵਾਂ ਦੀ ਰੋਟੀ ਕੀਤੀ ਆ, ਤੁਸੀਂ ਮੇਰੇ ਕੋਲ ਰੋਟੀ ਦੇਣਾ। ਭਰਾ ਹੈ ਯਾਰ ਮਿੱਠੇ, ਤੁਸੀਂ ਵੀਰ ਹੈਗੇ ਹੋ ਸਰ, ਉਹਨੂੰ ਕਿਹਾ ਵਾ, ਉਹ ਚਵਲ ਜੇ ਉਹਨੂੰ ਕਿਹਾ, ਮਿੱਠੇ ਨੂੰ ਕਿਹਾ ਵਾ। ਭਾਣ ਸਭ ਤੋਂ ਪਹਿਲਾਂ ਕਾਲ ਹੀ ਤੁਹਾਨੂੰ ਕੀਤੀ, ਮੈਨੂੰ ਪਤਾ ਤੁਸੀਂ ਸਾਡੇ ਮੋਹਤਰਮ, ਸਾਡੇ ਬੌਸ ਹੋ, ਸਾਡੇ ਤੁਸੀਂ ਇਤਰਾਮ ਦੀ ਜਗ੍ਹਾ ਹੋ ਨਾ। ਪਾ ਉਹਨੂੰ ਨਾ ਕਹੀਂ ਕੋਈ, ਅੱਛਾ ਮੈਂ ਆ ਜਾਂਦਾ। ਇਹ ਗੱਲ ਉਹਨੂੰ ਮੈਂ ਸਿੱਧੀ ਕਹਿ ਦਿਆਂ ਵੀ ਉਹ ਫੈਸਲ ਸਾਹਿਬ ਕਹਿਣ ਦੇ, ਉਹਨੂੰ ਨਾ ਕਹੀਂ। ਮੇਰਾ ਕਾਤੋਂ ਕਹਿਣਾ ਵਾ ਤੂੰ, ਲੜਾਈ ਜ਼ਰੂਰ ਪਵਾਉਣੀ ਹੁੰਦੀ, ਆਪ ਸਮਝਦਾਰ ਹੋ ਤੁਸੀਂ। ਤੇ ਤੁਸੀਂ ਕਦੋਂ ਤੋਂ ਫਿਰ ਐਡੇ ਤੁਸੀਂ ਮਤਲਬ ਬਣਦੇ ਹੋ ਵਿੱਚ? ਤੁਸੀਂ ਇੱਦਾਂ ਕਰੋ, ਤੁਸੀਂ ਭਾਣ ਸ਼ਾਮ ਨੂੰ ਮੇਰੇ ਕੋਲ ਆਣਾ ਵਾ ਹੈ। ਆ ਠੀਕ ਆ, ਠੀਕ ਆ। ਤੁਸੀਂ ਤਕਰੀਬਨ 7 ਵਜੇ, 7:30 ਵਜੇ ਘਰੇ ਇੱਥੇ ਹੋਵੋ ਤੁਸੀਂ। ਓਕੇ ਹੋ ਗਿਆ, ਡਨ ਹੋ ਗਿਆ। ਅੱਲਾ ਹਾਂ, ਸ਼ਾਪਰ ਤੋਂ ਬਗੈਰ ਹੈ, ਤੂੰ ਟੈਨਸ਼ਨ ਨਾ ਲੈ, ਈਜ਼ੀ ਹੋ ਜਾ, ਮੈਂ ਆ ਜਾਵਾਂ। ਹਾਂ ਤੇ ਨਾਲੇ ਗੱਡੀ ਜਿਹੜੀ ਤੁਸੀਂ ਕਿੱਥੋਂ ਲੈ ਲਈ ਮੈਨੂੰ ਇਹ ਤਾਂ ਦੱਸੋ। ਯਾਰ ਤੂੰ ਬੰਦ ਕਰ, ਗੱਡੀ ਕਿੱਥੋਂ ਲੈ ਲਈ, ਚੱਲ ਜਾ ਕੰਮ ਕਰ ਆਪਣਾ। ਲੋਡਰ ਤਾਂ ਤੁਸੀਂ ਸਾਰੇ ਵਿਆਹ ਸ਼ਾਦੀਆਂ ਫਿਰਦੇ ਹੋ, ਤਾਂ ਤੁਸੀਂ ਗੱਡੀ ਕਿੱਥੋਂ ਐਵੇਂ ਗੱਡੀ ਗੱਡੀ 7 ਵਜੇ ਇੱਥੇ ਹੋਵੋ ਤੁਸੀਂ। ਇਹਨੂੰ ਅੱਜ ਦਾਵਤ ਦਾ ਕਿੱਥੋਂ ਆ ਗਿਆ ਯਾਦ? ਚਲੋ ਯਾਰ ਉਸਤਾਦ ਹੋਰਾਂ ਨੇ ਕਿਹਾ ਵੀ ਸੀ ਯਾਰ ਇੱਕ ਦੂਸਰੇ ਦਾ ਖਿਆਲ ਰੱਖਿਆ ਕਰੋ। ਅਸਲਾਮ ਅਲੈਕੁਮ, ਤੂੰ ਇਸ ਤਰ੍ਹਾਂ ਕਰ, ਉਹ ਤੂੰ ਤਾਂ ਲਏਗਾ ਉੱਥੋਂ ਯਾਰ ਇੱਕ ਨਾ ਮਠਿਆਈ ਦਾ ਡੱਬਾ ਅਤੇ ਪਾਰਸਲ ਕਰਾ ਕੇ ਭੇਜ ਮੈਨੂੰ। ਉਹ ਫਰੀਦ ਭਾਈ ਨੇ ਦਾਵਤ ਕੀਤੀ ਹੈ ਯਾਰ ਉੱਧਰ ਜਾਣਾ, ਤੈਨੂੰ ਪਤਾ ਖਾਲੀ ਹੱਥ ਨਹੀਂ ਜਾਈਦਾ ਕਿਤੇ ਵੀ। ਹਾਂ ਹਾਂ ਭੇਜ ਦੀ ਯਾਰ, ਆਹੋ ਸ਼ਾਮੀ 7 ਵਜੇ ਤੀਕਰ ਜਾਣਾ ਵਾ ਮੈਂ, ਉਸ ਤੋਂ ਪਹਿਲੇ ਪਹਿਲੇ ਹੀ ਆ ਜਾਈ। ਚੱਲ ਠੀਕ ਹੋ ਗਿਆ, ਮਿਹਰਬਾਨੀ, ਓਕੇ ਹੋ ਗਿਆ। ਅਸਲਾਮ ਅਲੈਕੁਮ ਫੈਸਲ ਭਾਈ, ਕੀ ਹਾਲ ਚਾਲ? ਠੀਕ ਠਾਕ ਯਾਰ, ਦੇਖ ਭਜਾਈ ਮੁੱਛ। ਭਾਈ ਨੇ ਤੁਸੀਂ ਇਹ ਕੀ ਇਹ ਤਕਲਫ ਕਿਉਂ ਕੀਤਾ ਭਾਈ ਨੇ, ਇਹਦੀ ਕੀ ਜ਼ਰੂਰਤ ਸੀ? ਤੈਨੂੰ ਪਤਾ ਹੀ ਖਾਲੀ, ਅਸੀਂ ਕਿਤੇ ਜਾਂਦੇ ਹੀ ਨਹੀਂ ਹੈਗੇ। ਇਹ ਚਲੋ ਮੁਹੱਬਤ ਹੈ ਤੁਹਾਡੀ। ਓਏ ਫੜੀ ਯਾਰ, ਸਭ ਤੋਂ ਸੋਹਣਾ ਸਿਸਟਮ ਜਿਹੜਾ ਵਾ ਨਾ, ਆਹ ਲੱਗਦੀ ਜ਼ਮੀਨ 'ਤੇ ਬੈਠਣ ਵਾਲਾ ਭਾਈ ਨੇ। ਬਸ ਸ਼ੁਕਰ ਆ, ਮੈਂ ਤਾਂ ਭਾਈ ਸਕੂਨ ਨਾਲ ਸੌਣਾ ਵੀ ਇੱਦਾਂ ਹੀ ਆ। ਹਾਂ ਏ ਸੀ ਬੰਦ ਕੀਤਾ ਹੋਇਆ ਵਾ? ਨਹੀਂ ਭਾਈ ਨੇ ਸ਼ੁਕਰ ਅਲਹਮਦੁਲਿਲਾ ਲਵਾਇਆ ਹੀ ਨਹੀਂ ਵੈਸੇ ਯਾਰ। ਅਸਲਾਮੁਅਲੈਕੁਮ ਫੈਸਲ ਭਾਈ, ਸੋਨੀ ਭਾਈ ਕੀ ਹਾਲ ਚਾਲ? ਠੀਕ ਠਾਕ। ਇੱਧਰ ਇੱਧਰ ਤੁਸੀਂ ਜਾਓ।
ਇੱਧਰ ਕੀ ਪਾਣੀ ਡੁੱਲਾ? ਨਹੀਂ ਉੱਧਰ ਫੈਸਲ ਭਾਈ ਨੇ ਨਾ, ਉਹ ਲਿਟਦੇ ਵੀ ਨੇ ਨਾ, ਫਿਰ ਇੱਧਰ ਆ। ਕਿੱਦਾਂ ਸੋਹਣੀ ਸੁਣਾ, ਉਹ ਆ ਹੀ ਗਿਆ ਮਿੱਠਾ। ਇੱਥੇ ਜੱਫੀ ਪਾ, ਇੱਥੇ ਰੋਟੀ ਖਵਾਉਣ ਡਿਆ, ਮੈਨੂੰ ਡਰ ਸੀ ਭਰਾਵਾ ਨੰਬਰ ਹੀ ਨਾ ਬੰਦ ਕਰ ਲਵੇ ਫਰੀਦ। ਵੈਸੇ ਹੀ ਬੰਦ ਹੋ ਜਾਣੇ, ਵੈਕਸੀਨ ਹੀ ਨਾ ਕਰਾਈ। ਅੱਛਾ ਮੈਂ ਵੈਕਸੀਨ ਨਹੀਂ ਕਰਾਈ, ਤੇਰੇ ਘਰ ਨਲਕਾ ਲੱਗ ਗਿਆ ਵੈਕਸੀਨ ਦਾ ਹੈ? ਨਹੀਂ ਤੇ ਵੈਕਸੀਨ ਤੇਰੇ ਮੂੰਹ ਤੇ ਨਹੀਂ ਲੱਗਣ ਡਿਆ, ਤੂੰ ਵੈਕਸੀਨ ਨਹੀਂ ਕਰਾਈ ਹੈਗੀ। ਤੂੰ ਤਾਂ ਬੜਾ ਕਿਤੇ ਅੱਲਾ ਮਾਫੀ ਦਾ ਹੀਮਾ ਮਾਲੀ ਦਾ ਮੁੰਡਾ ਲੱਗਣਾ। ਚੈੱਕ ਤੇ ਕਰ, ਤੇਰੇ ਨਿਆਣੇ ਨਕਸ਼ ਮੇਰੇ ਨਿਆਣੇ ਨਕਸ਼ ਨਾਲ ਹਲਹੌਲ ਹੀ ਆ। ਚਲੋ ਰੋਟੀ ਤੇ ਪਹੁੰਚਿਓ, ਜਿੱਥੇ ਜਿੱਥੇ ਰੋਟੀ ਉੱਥੇ ਉੱਥੇ ਸੋਹਣੀ। ਮੇਰੇ ਯਾਰ ਹੈ, ਮੈਨੂੰ ਬੜੀ ਖੁਸ਼ੀ ਹੈ ਯਾਰ, ਤੁਸੀਂ ਕਮ ਅਜ਼ ਕਮ ਇਹ ਅੱਛਾ ਕੀਤਾ, ਤੁਸੀਂ ਲੇਟ ਨਹੀਂ। ਇੱਧਰ ਆਓ ਮਿੱਠਾ ਜੀ, ਇੱਧਰ ਆਓ। ਯਾਰ ਯਾਰ ਸੋਹਣੀ ਭਾਈ, ਤੁਸੀਂ ਐਡਾ ਲੇਟ ਕਿਉਂ ਆਏ, ਮੈਨੂੰ ਇਹ ਦੱਸੋ। ਭਾਅ ਜੀ ਮੈਂ ਮਾਜ਼ਰਤ ਕਰਦਾ, ਮੇਰੀ ਮੋਟਰਸਾਈਕਲ ਖਰਾਬ ਹੋ ਗਈ ਸੀ ਰਾਹ, ਉਹਦੀ ਵਜ੍ਹਾ ਨਾਲ ਮੈਂ ਲੇਟ ਹੋ ਗਿਆ। ਮਾਜ਼ਰਤ ਨਾ ਕਰ ਤੇ ਕੰਨ ਖੜਵਾ। ਤੂੰ ਮੈਨੂੰ ਕਾਲ ਕਰ ਦਿੰਦਾ, ਮੈਂ ਤੈਨੂੰ ਰਸਤੇ 'ਚੋਂ ਪਿੱਕ ਕਰਦਾ ਹੁੰਦਾ। ਹੈਂ, ਤੁਸੀਂ ਚੰਗੀ ਜੀ ਫੇਰ ਲੈ ਲਿਆ। ਪਿੱਕ ਕਰਨਾ ਦੱਸੇ ਨਾ, ਬੰਨ ਕੇ ਮਗਰੋਂ ਲਿਆਉਣਾ ਨਹੀਂ ਹੁੰਦਾ। ਤੂੰ ਮੇਜ਼ਬਾਨ ਹੈ। ਸੋਰੀ, ਨਹੀਂ ਤੁਸੀਂ ਕਾਤੇ ਪਿੱਕ ਕਰ ਲਿਆਉਣਾ ਸੀ ਜੀ, ਖੈਰ ਹੋਵੇ ਤੁਹਾਡੀ ਪਿੱਕ ਕਰ ਲਿਆਉਂਦਾ ਨਾ ਮੈਂ। ਮੋਟਰਸਾਈਕਲ ਦੇ ਮਗਰ ਬਰਫ਼ ਦੀ ਪੱਟੀ ਵਾਲਾ ਕੈਰੀਅਰ ਲਵਾਇਆ। ਲੇਕਿਨ ਯਾਰ ਗੱਲ ਜੋ ਵੀ ਆ, ਅੱਜ ਸੱਚੀ ਮੁੱਚੀ ਫਰੀਦ ਨੇ ਯਾਰ ਦਿਲ ਜਿੱਤ ਲਿਆ ਯਾਰ। ਸਹੀ ਗੱਲ, ਇਹ ਕਸਮੇ ਕੀ ਬਾਤ, ਇਹ ਸਿਲਸਿਲਾ ਨਾ ਰੁਕਣਾ ਨਹੀਂ ਚਾਹੀਦਾ ਯਾਰ। ਹਾਂ ਸਹੀ ਗੱਲ, ਅਗਲੇ ਹਫਤੇ ਮੈਂ ਕਰ ਲਈ ਤੁਹਾਡੀ, ਉਸ ਤੋਂ ਅਗਲੇ ਹਫਤੇ ਤੁਸੀਂ, ਇੰਜ ਮਿਲ ਮਿਲਾ ਕੇ ਯਾਰ ਇੰਜ ਪਿਆਰ ਵੱਧਦਾ ਵਾ, ਇਸ ਤਰ੍ਹਾਂ ਚੱਲਣਾ ਚਾਹੀਦਾ ਵਾ, ਔਰ ਇਸ ਤਰ੍ਹਾਂ ਨਿਜ਼ਾਮ ਆਪਾਂ ਕਰਾਂਗੇ। ਔਰ ਮੈਨੂੰ ਯਕੀਨ ਹੈ ਕਿ ਅੱਜ ਮੇਰੇ ਯਾਰ ਦੀ ਕੋਈ ਕਮੇਟੀ ਨਿਕਲੀ, ਕੋਈ ਵੱਡੀ ਖੁਸ਼ਖਬਰੀ, ਅੱਲਾ ਇੱਦਾਂ ਸਾਰਿਆਂ ਨੂੰ ਖੁਸ਼ਖਬਰੀ ਦਿਖਾਵੇ। ਯਾਰ ਖੁਸ਼ੀ ਨਾ ਵੀ ਹੋਵੇ, ਮੈਂ ਤੁਹਾਡੀ ਗੱਲ ਤੋਂ ਐਗਰੀ ਹਾਂ, ਖੁਸ਼ੀ ਨਾ ਵੀ ਹੋਵੇ ਯਾਰ, ਸਾਨੂੰ ਰਲ ਕੇ ਬਹਿਣਾ ਚਾਹੀਦਾ ਵਾ। ਨਹੀਂ ਅੱਗੇ ਮੇਰੀ ਕਮੇਟੀ ਨਿਕਲ੿ਆ ਤੇ ਮੈਂ ਘਰ ਲੰਗਰ ਲਿਆਉਣਾ ਵਾ, ਮਤਲਬ ਉਸ ਤੋਂ ਇਲਾਵਾ ਮੈਂ ਰੋਟੀ ਨਹੀਂ ਖਾਂਦਾ ਹੈਗਾ ਨਾ। ਇਹਦੇ ਤੂੰ ਨਹੀਂ ਕੀਤਾ, ਸਾਨੂੰ ਵੀ ਐਡੇ ਪਾਲ ਪਾਲ ਕੇ ਤੂੰ ਕੀਤਾ ਵਾ। ਨਹੀਂ ਤੇ ਆਪ ਸਾਡੀਆਂ ਰੋਟੀਆਂ ਜੇ ਅਸੀਂ ਤੇਰੀ ਤਾਰੀਫ ਕਰ ਰਹੇ ਹਾਂ ਨਾ, ਤੂੰ ਬਰਦਾਸ਼ਤ ਕਰ। ਯਾਰ ਫੈਸਲ ਭਾਈ, ਮਹਿਮਾਨ ਆਏ ਵੇ, ਤੂੰ ਗੱਲਾਂ ਕਿੱਦਾਂ ਕਰਨ ਡਿਆ ਏ? ਮੈਨੂੰ ਬਾਹਰ ਕੱਢ ਦੇ, ਕੱਢ ਦੇ, ਤੇਰੇ ਬੱਚਿਆਂ ਦੇ 15-20 ਹਜ਼ਾਰ ਮਰਨਾ ਵਾ। ਇਹਦੇ ਬੱਚੇ ਤੇਰੇ ਕੋਲ ਕੰਮ ਕਰਦੇ ਫਰੀਦ ਯਾਰ, ਇਹ ਦੇਣੇ ਆ। ਅੱਛਾ ਯਾਰ ਮੈਂ ਅਗਰ ਅੰਦਰ ਚੱਲਾਂ ਵਾ। ਯਾਰ ਸਿਆਣੇ ਕਹਿੰਦੇ ਨੇ ਜਿਹੜਾ ਰੋਟੀ ਤੇ ਬੁਲਾਵੇ, ਹਾਂ ਹਾਂ, ਇੰਤਜ਼ਾਰ ਨਹੀਂ ਕਰਾਉਣਾ ਚਾਹੀਦਾ ਰੋਟੀ ਨੂੰ। ਰੋਟੀ ਨੂੰ ਸਾਡੇ ਇਲਾਕੇ 'ਚ ਨਹੀਂ ਫਿਰੇ ਸਿਆਣੇ ਹੈਗੇ ਕਿਸੇ। ਮੈਂ ਅਗਰ ਅੰਦਰ ਚੱਲਿਆ ਯਾਰ। ਕਿਹੜੇ ਕੇਸ 'ਚ ਚੱਲਾਂ ਅੰਦਰ? ਉਹ ਭਾਈ ਉਹਨੂੰ ਕੋ ਅੰਦਰ ਕੋ ਤਿਆਰੀ ਭੁੰਨ ਭਣਈਆ, ਫੈਸਲ ਸਾਹਿਬ ਉਹਦਾ ਜ਼ਰੂਰੀ ਹੈ, ਜ਼ਾਗਾ ਬਾਗਾ। ਓਏ ਆ ਜੀ, ਤੇ ਤਿਤਵਾਰ ਜਿਹਾ ਨਹੀਂ ਹੈ ਮੈਨੂੰ। ਓਏ ਇੱਕ ਮਿੰਟ ਠਹਿਰ ਜੋਏ, ਤੁਹਾਨੂੰ ਕਿਤੇ ਆਉਣ ਜਾਣ ਦਾ ਪਤਾ ਨਹੀਂ ਹੈਗਾ, ਸੈਂਸ ਨਹੀਂ ਹੈਗੀ ਤਾਂ ਕੀ ਗੱਲ, ਅਸੀਂ ਜੁੱਤੀ ਉੱਪਰ ਲੈ ਕੇ ਆ ਗਏ ਕੀ? ਜੁੱਤੀ ਉੱਤੇ ਲੈ ਮੂੰਹ ਧੋ ਕੇ ਆਇਆ, ਕੋਈ ਬੰਦਾ ਛਾਪਰ ਲਈ ਜਾਂਦਾ, ਕੋਈ ਫਲ ਫੁੱਲ ਲਈ ਜਾਂਦਾ, ਬੱਚਿਆਂ ਨੂੰ ਦਿੰਦਾ ਯਾਰ। ਓਏ ਫਰੂਟ ਕੀ ਕੁਲਾਂ ਦਾ ਸੱਦਿਆ ਸਾਨੂੰ ਉਹਨੇ? ਸਾਨੂੰ ਤਾਂ ਤੂੰ ਕਹਿਣ ਡਿਆ ਤੂੰ ਕੀ ਲੈ ਕੇ ਆਇਆ? ਫਰੂਟ ਲੈ ਜਾਂਦਾ, ਮਠਿਆਈ ਦਾ ਡੱਬਾ ਮੈਂ ਲੈ ਕੇ ਆਇਆ। ਕਿੱਥੇ ਆ ਉਹ ਫਰੀਦ? ਹਾਂਜੀ ਭਾਣ, ਪਾਣੀ ਲਿਆਈ ਯਾਰ, ਪਾਣੀ ਲਿਆ ਯਾਰ, ਪਾਣੀ ਲਿਆ ਭਾਈ ਦੀ ਨਸੀਰ ਫੁੱਟੀ ਆ। ਇੰਜ ਕਦੇ ਨਹੀਂ ਕਰਨਾ ਚਾਹੀਦਾ। ਹਲੋ ਯਾਰ, ਇਹਨੂੰ ਸਾਨੂੰ ਦਾਵਾ ਤੇ ਸੱਦਿਆ ਹੀ, ਦੇਖ ਲਾ ਕਿੱਦਾਂ ਪਾਣੀ ਮਾਰਿਆ ਚਲਾਵਾਂ, ਹੁਣ ਗੱਲ ਦੇਖ ਲਾ, ਇਹਦੇ ਮੱਛਲੀਆਂ ਲੱਗੀਆਂ ਨੇ। ਇੱਕ ਮਿੰਟ ਭਾਜੀ, ਸ਼ਹਿਰ ਨੇ ਕੀ ਕਿਹਾ ਕਿ ਮਾਹੀ ਮਾਰ ਰਿਹਾ ਪਾਣੀ ਚਲਾਵਾਂ, ਤੇ ਮੈਂ ਮੂੰਹ ਅੱਗੇ ਕੀਤੀਆਂ ਕੁਰਲੀਆਂ। ਓ ਯਾਰ ਇੱਕ ਮਿੰਟ ਮੇਰੀ ਗੱਲ ਸੁਣ ਲਓ ਯਾਰ। ਕੀ ਗੱਲ? ਹੁਣ ਆ ਵੀ ਪਾਣੀ ਫੜੋ, ਇਹ ਲਓ, ਇਹ ਚਲਾਵਾਂ ਪਾਣੀ ਆ, ਤੇ ਇਹ ਜਿਹੜਾ ਛਡਾਵਾਂ ਪਾਣੀ ਆ, ਪੀਲਾ ਪਾਣੀ। ਮੈਨੂੰ ਲੱਗਦਾ ਰੋਟੀ ਵੀ ਇੱਦਾਂ ਹੀ ਆਉਣੀ ਆ, ਬਾਹਾਂ ਟੰਗ ਲਓ ਸਾਰੇ। ਖੈਰ ਹੋਵੇ। ਅੱਛਾ ਹੁਣ ਜਾਣ ਵਕਤ ਆਣਾ, ਉਹਦੇ ਬੱਚਿਆਂ ਨੂੰ ਕੁਛ ਦੇ ਕੇ ਜਾਣਾ। ਅੱਛਾ ਮੈਂ 15,000 ਸੈਰ ਤੇ ਰੱਖਿਆ, ਉਹਦੇ ਬੱਚਿਆਂ ਨੂੰ ਦੇਣਾ 15,000 ਰੁਪਈਆ। ਅੱਛਾ ਤੂੰ ਕਿੱਦਾਂ ਹੈਗਾ ਬੱਚਿਆਂ ਨੂੰ? ਯਾਰ ਮੇਰਾ ਇੱਕ ਅਲੱਗ ਮੈਟਰ ਹੈਗਾ ਵਾ, ਮੈਂ ਅੱਲਾ ਦੇ ਕਰਮ ਨਾਲ ਤੁਹਾਡੇ ਤੋਂ ਚੰਗਾ ਹੀ ਰਹਾਂਗਾ। ਆਲੋ ਮੂੰਹ ਸਾਫ ਕਰ ਲਓ। ਯਾਰ ਓਏ ਪਾਣੀ ਨਾਲ ਕਿਹੜਾ ਮੂੰਹ ਸਾਫ ਕਰ ਲਓ ਯਾਰ, ਮੈਂ ਤੁਹਾਨੂੰ ਕੋਈ ਗੱਲ ਦੱਸਾਂ, ਸਹੀ ਹੈ ਤੇ ਆਪਣਾ ਭਰਾ ਵਾ, ਲੇਕਿਨ ਇਹਦੇ ਲਈ ਰੋਟੀ ਰੂਟੀ ਦੀ ਮੈਨੂੰ ਉਮੀਦ ਨਹੀਂ। ਆਪਾਂ ਨਹੀਂ ਉਮੀਦ ਕਿਉਂ ਨਹੀਂ ਛੱਡੇਗਾ, ਜੀਦਾਰ ਆਦਮੀ। ਉਹ ਭਾਈ ਉਹ ਵੇਖ ਖੁਸ਼ਬੂ ਵੇ ਕਿੰਨੀ ਆਣ ਡਈ ਆ, ਖੁਸ਼ਬੂ ਨੇ ਨੈਸ਼ਨਲ ਆਲਿਆਂ ਦੇ ਬੋਡੀ ਸਪਰੇਅ ਛਿੜਕੇ ਆਈ, ਨੈਸ਼ਨਲ ਮਸਾਲੇ ਨਹੀਂ ਹੁੰਦੇ ਤੈਨੂੰ? ਖੁਸ਼ਬੂ ਲੱਗਣ ਡਈ, ਕੂੜੇ ਵਾਲੀ ਬਾਲਟੀ ਪਈ ਆ ਉਹ। ਨਹੀਂ ਅਸੀਂ ਫਰੀਦ, ਵੈਰੀ ਗੁੱਡ ਇਨਸਾਨ ਆ ਮਿੱਠਿਆ ਫਰੀਦ, ਤੇਰੀ ਪਾਣੀ ਲਿਆਉਣੀ ਤੋਂ ਪਤਾ ਲੱਗਾ ਕਿ ਯਾਰ ਤੂੰ ਮਹਿਮਾਨ ਨਵਾਜ਼ ਆ, ਔਰ ਤੂੰ ਨੈਕਸਟ ਵੀ ਸਾਨੂੰ ਬੁਲਾ ਸਕਦਾ ਵਾ। ਫਰੀਦ ਇੱਕ ਮਿੰਟ ਯਾਰ, ਨਾਲੇ ਗੱਲ ਸੁਣ ਮਿੱਠੇ, ਇੱਕ ਮੈਂ ਤੈਨੂੰ ਹੋਰ ਗੱਲ ਦੱਸਾਂ, ਤੂੰ ਮੈਨੂੰ ਕੀ ਸਮਝਿਆ ਹੋਇਆ ਵਾ ਵੱਡਾ ਭਾਈ, ਵੱਡਾ ਭਾਈ ਸਮਝਿਆ ਹੋਇਆ ਵਾ ਕੀ ਹੋਇਆ? ਉੱਥੇ ਦਫ਼ਤਰ ਜਦੋਂ ਲੜਾਈ ਹੋਈ, ਲੜਾਈ ਇੰਜੀ ਹੋਈ ਇਹਦੀ ਹੋਈ, ਤੇ ਮਠਿਆਈ ਮੈਨੂੰ ਕਿਸ ਹਿਸਾਬ ਨਾਲ ਪਾਤੀ ਤੁਸੀਂ? ਸੀ ਮਠਿਆਈ ਬੜਾ ਕਿਤੇ ਹਲਵਾਈ ਬਿਠਾਤਾ ਸੀ, ਮੇਰਾ ਤਲਾਈ ਕਰੀਆਂ ਯਾਰ, ਮੇਰੇ ਘਰ ਬੈਠੇ। ਸੋਰੀ, ਤੇਰੇ ਘਰ ਬੈਠੇ ਸਾਨੂੰ ਪਤਾ ਵੇ, ਸੁਣ ਸਕਦੇ ਨਹੀਂ ਤੇ ਆਪਣੇ ਹੀ ਘਰ ਆ ਸਾਡਾ। ਸੁਲਾ ਕਰਾਂਗੇ ਤੁਸੀਂ ਮਠਿਆਈ, ਤੁਸੀਂ ਬੜਾ ਕਿਤੇ ਹਲਵਾਈ ਬਿਠਾਤਾ ਸੀ, ਲੈ ਜਲੇਬੀਆਂ ਕੱਢੀ ਜਾ, ਜਿਹੜਾ ਜੋ ਦਿਲ ਕਰਦਾ ਗਜਰੇਲੇ ਬਣਾਈ ਜਾ, ਉਹ 100 ਰੁਪਏ ਦੀਆਂ ਜਲੇਬੀਆਂ ਮੰਗਾ ਕੇ ਤੁਸੀਂ ਜੱਫੀਆਂ ਪਵਾਤੀਆਂ ਬਸ। ਓਏ ਪਾਣੀ ਪੀਣਾ ਕਾਹਦੇ ਚਲ ਮੂੰਹ ਲਾ ਲਈਏ,
मेहमान खाने च रखे हो तू उतली छत रखे इना कोसा पानी हो मैं कहना चल लाला जिथे तेरे जख्म ने उथे मार ला तारीख गवाह वी कदी भुख नहीं मरी फैसला कहते मैं कुड़िया ने गल कर कर दे यार मैसेज आया कोई पढ़ रहा मैसेज आया जा यार लाया यार जा जा गिलास चिप पे रोटी काम नबेड़ के यार है बाद च खेलांगे रोटी लिया पहले फरीदा कोई हाल नहीं तेरा यार चल सुन फरीद की गल पंप कटवा सा अगले हफ्ते हूँ साढ़े दोवे चो कि दावत करनी है साढ़े दोवे चो कि इन्हें करनी है भाई दसो मैं की खाना दावत जिन्हें करनी है यार पता की गल हाँ जी यार प्यार बदता रहा ओके जी अगले हफ्ते तुम आ जाओ बेतकलफ होकर टाइम कट के जुमे रात की रात को 8 बजे बिल्कुल सारे भरा काम तो फ्री होके फैमिली आ जाओ भाई फैसला सही है यार वैसे तू माशाल्लाह शाबा मिठिया शाबा खुले ही खर्चे कर रहे तू मालक तेरी जिंदगानी कर दे वेरी गुड कर रहे नहीं ते ऐसी नसण वाले च तो नहीं है नहीं नसना जो तुसी कड़ा रोटी दे कापियां मारते जाना वा बैठ खावा ओ मजर आ तुसी मुंह च छलियां ला लियां कते पक्खी चली जांदा ओ आया नहीं लेके असल किथे आ मैं आ ओ मुंह च कबाब लाया पक्खियां चली जांदा मैं आप जाना भैन भाई आया तू फरीद भाई खालियां मिर्चा जरा अच्छा रायता अच्छा आहा मुंह च किते अग लागी भला की होए मेरे को बैठा थी ना ये जो कीमे की खुशबू आन रही कि हाथ तो नहीं बढ़वाता ने रगड़ लगी गोडे ते कीमे ओ आ गया ओ खैर आया जिंदाबाद तू भी बारा नहीं आनी पानी तो नहीं पीना किसी ने यार ये रहता सी आप आना जाके नहीं ओए ओने तनु ले के ते भी तुसी सिगरेट सुगरेट बुझाई जाओ ये एक्सट्रा इन्नी ना हैगी ओदे घर ते सैंपल लेके आ रहा ਸਿਗਰਟ ਪੀਂਦਾ ਸਾਡੇ ਚ ਕੌਣ ਯਾਰ ਓਏ ਬਰਤਨਾਂ ਦਾ ਦੱਸਿਆ ਵੀ ਆਹ ਬਰਤਨ ਲਾ ਦਵਾਂ ਆਹ ਬਰਤਨ ਤਾਂ ਸਹੀ ਲੱਗਣਗੇ ਚੀਨੀ ਦੇ ਸੈਂਪਲ ਲਿਆਂਦਾ ਨਾ ਇਹ ਕਹਿਣਾ ਚਾਹ ਰਿਹਾ ਮੈਂ ਆਦਰ ਆਉਣਾ ਫਰੀਦ ਅੱਲਾਹ ਸੁਭਾਨ ਅੱਲਾਹ ਕੀ ਹੋਇਆ ਮਿੱਠਿਆ ਮੈਂ ਆਇਆ ਦਰ ਬਿਸਕੁਟੀਆਂ ਖੁਸ਼ਬੂ ਆਉਣ ਡੇਗੀਆਂ ਉਹ ਫਿੱਟੇ ਮੂੰਹ ਨੇ ਜੋਗਰ ਲਾਏ ਆ ਪਿੱਛੇ ਖੁਸ਼ਬੂਆਂ ਆ ਰਹੀਆਂ ਹਾਂ ਓ ਯਾਰ ਲੈ ਆ ਯਾਰ ਮੈਨੂੰ ਦੱਸ ਵੀ ਇਹ ਉਹ ਮਹਿਮਾਨ ਆਇਆ ਤੂੰ ਮੇਰੇ ਸਿਰ 'ਚ ਸਵਾਹ ਪਵਾ ਦਿੱਤੀ ਆ ਉਹ ਗੱਲਾਂ ਕਰਨੋਂ ਨਹੀਂ ਹਟਣ ਦੇ ਛੇਤੀ ਆ ਜਾ ਤੇਰੀ ਮਿਹਰਬਾਨੀ ਉਹ ਤਾਂ ਗਰਮੀ ਵੀ ਯਾਰ ਅੱਜ ਦਾ ਦਿਨ ਹੀ ਐਡਾ ਲੰਮਾ ਹੋ ਗਿਆ ਕੋਈ ਨਹੀਂ ਭਾਜੀ ਸਤੰਬਰ ਅੱਗੇ ਆਉਣ ਡਿਆ ਬੜੇ ਛੋਟੇ ਦਿਨ ਹੋ ਗਏ ਨੇ ਟੈਨਸ਼ਨ ਨਾ ਲਵੋ ਦਿਲ ਨਾ ਛੋਟੇ ਹੋ ਜਾਣ ਹਾਂ ਕੋਈ ਗੱਲ ਨਹੀਂ ਮਿੱਠਾ ਯਾਰ ਆਪਾਂ ਬੈਠੇ ਆ ਉਨੀ ਦੇਰ ਮੋਬਾਈਲ ਤੇ ਘੱਟ ਫੋਕਸ ਕਰ ਅੰਦਰ ਜ਼ਿਆਦਾ ਫੋਕਸ ਕਰ ਬੜਾ ਕਿਤੇ ਦਮ ਪੁਖਤ ਰੱਖਿਆ ਹਾਲ ਤੱਕ ਪੱਕੀ ਕੋਈ ਸ਼ਾਇ ਨਹੀਂ ਚਲੋ ਗੈਸ ਵੀ ਆਉਣ ਡਿਆ ਕਿ ਨਹੀਂ ਹਾਂ ਆਉਣ ਡਿਆ ਵਾ ਵੀਰੇ ਆ ਪਤਾ ਕੀ ਦੇਰ ਹੁਣ ਕਾਦੀ ਆ ਪਤਾ ਕਿ ਮੇਰੇ ਕੋਲ ਤਨ ਪਤਾ ਭੁੱਖ ਬਰਦਾਸ਼ਤ ਨਹੀਂ ਹੁੰਦੀ ਮੇਰਾ ਬਲੱਡ ਘਟ ਜਾਂਦਾ ਅੱਛਾ ਯਾਰ ਤੁਸੀਂ ਬੈਠੋ ਗੱਲਾਂ ਬਾਤਾਂ ਕਰੋ ਮੈਂ 1 ਮਿੰਟ ਚ ਆਇਆ ਫਰੀਦ ਭਾਈ ਉਹ ਯਾਰ ਤੁਹਾਨੂੰ ਕਾਦੀ ਕਾਲੀ ਪਈ ਕਿਸੇ ਦੇ ਘਰ 'ਚ ਜਾਣ ਦਾ ਮਿੱਠੇ ਡਿਸਿਪਲਨ ਹੁੰਦਾ ਵਾ ਆ ਫਰੀਦ ਹਾਂਜੀ ਆ ਸਾਡੇ ਕੋਲ ਆ ਕੇ ਬਹਿ ਇਦਾਂ ਲੱਗਦਾ ਸੀ ਕਬਜ਼ੇ ਤੇ ਬੈਠੇ ਆ ਆ ਜਾ ਫਰੀਦ ਆ ਜਾ ਓ ਯਾਰ ਦੇ ਯਾਰ ਮਿੱਠੇ ਚਾਬੀਆਂ ਫੜਾਈਆਂ ਚਾਬੀਆਂ ਸਾਰੀਆਂ ਪਲੇਟਾਂ ਚਾਬੀ ਫੜਾ ਦੇ ਸਲਾਮ ਪੜ ਲੱਗਿਆ ਨਹੀਂ ਨਹੀਂ ਉਹ ਮੈਂ ਲੈ ਕੇ ਆਵਾਂ ਨਾ ਰੋਟੀ ਉਹ ਗਰਮ ਗਰਮ ਚਰ ਖਾ ਕੇ ਲੈ ਗਿਆ ਨਾ ਆ ਚੁੱਕ ਦੇ ਅੱਗੋਂ ਲੜਿਆ ਲੂਡੋ ਚੁੱਕਦੇ ਹੋ ਯਾਰ ਆ ਚੁੱਕ ਯਾਰ ਆਹੋ ਜਗ੍ਹਾ ਤੇ ਬਣਾਓ ਲਿਆ ਲਿਆ ਲੈ ਰੋਟੀ ਦੇ ਟਾਈਮ ਲੂਡੋ ਛੁੱਡੋ चमचा शुरू कर लिए शुरू कर दे यार
ਫਰਿੱਜ ਚ ਲਾਈਆਂ ਸਾਰੀਆਂ ਸ਼ਾਮਾਂ ਉਹ ਪਹਿਲਾਂ ਰੋਟੀ ਤੇ ਖਾ ਲਓ ਕੀ ਹੋ ਗਿਆ ਤੁਹਾਨੂੰ ਰੋਟੀ ਯਾਰ ਅੱਲਾ ਕੋਈ ਫੈਸਲਾ ਤੁਸੀਂ ਵੱਡੇ ਹੋ ਤੁਸੀਂ ਬਿਸਮਿਲਲਾ ਤੁਸੀਂ ਤੁਸੀਂ ਕਰੋ ਬਿਸਮਿਲਲਾ ਨਹੀਂ ਸਾਰੇ ਮਿਲ ਕੇ ਕਰਦੇ ਆ ਯਾਰ ਖਾਓ ਰੋਟੀ ਖਾਓ ਸਾਲਣ ਯਾਰ ਮੇਰੀ ਸਾਲਣ ਦੀ ਤੁਹਾਡੇ ਨਾਲ ਗੱਲ ਨਹੀਂ ਹੋਈ ਤੇ ਸਾਲਣ ਸੀ ਘਰੋਂ ਲਿਆਉਣਾ ਸੀ ਮੈਂ ਤੁਹਾਨੂੰ ਰੋਟੀ ਦਾ ਨਹੀਂ ਕਿਹਾ ਹੈਗਾ ਐਡੇ ਸੱਚੇ ਤੇ ਵੀ ਲਾਨਤ ਪਈ ਆ ਕੇ ਤੂੰ ਸਾਡੀ ਯਾਰ ਇਨਸਲਟ ਕਰਤੀ ਕੱਲੀ ਰੋਟੀ ਕਹੀ ਜਾਂਦੇ ਆ ਉੱਤੇ ਰੋਟੀ ਤੂੰ ਮੇਰੇ ਦਿਨਾਂ ਤੇ ਆਇਆ ਮੈਂ ਤੈਨੂੰ ਰੋਟੀ ਦਾ ਤੈਨੂੰ ਕਿਹਾ ਰੋਟੀ ਆ ਤੇਰੇ ਸਾਹਮਣੇ ਪੇਸ਼ ਕਰਤੀ ਹੋਰ ਕੀ ਕਰਾਂ ਨਹੀਂ ਰੋਟੀ ਹਰ ਬੰਦਾ ਘਰ ਖਾ ਕੇ ਸੌਂਦਾ ਵਾ ਤੂੰ ਤੇ ਸਾਡਾ ਪੂਰਾ ਵਾਅਦੇ ਤੇ ਸਾਨੂੰ ਰੋਟੀ ਦੇਣ ਦੇ ਸਾਲਣ ਕਿਹਨੇ ਦੇਣਾ ਉਹ ਸਾਲਣ ਤੁਸੀਂ ਆਪੇ ਯਾਰ ਜਦੋਂ ਮੈਂ ਰੋਟੀ ਦਾ ਫੋਨ ਤੁਹਾਨੂੰ ਨਹੀਂ ਕੀਤਾ ਤਾਂ ਤੁਸੀਂ ਸਾਰਿਆਂ ਆਪਣੇ ਕੰਨੀ ਨਹੀਂ ਸੁਣਿਆ ਜੀ ਬਾਰ ਬਾਰ ਉੱਠ ਕੇ ਜਾਣਾ ਜੀ ਭਰਜਾਈ ਨੂੰ ਡ੍ਰਿਪ ਲੱਗੀ ਹੋਈ ਆ ਉਹ ਅੰਦਰ ਜਾਣਾ ਬਾਰ ਬਾਰ ਯਾਰ ਕਿਹੋ ਜੀ ਗੱਲ ਕਰਨ ਦੇ ਫੈਸਲ ਭਾਈ ਤੁਸੀਂ ਮੈਨੂੰ ਰੋਟੀ ਦਾ ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਹੈਗੀ ਯਾਰ ਨਹੀਂ ਤੂੰ ਰੋਟੀ ਦੀ ਗੱਲ ਕੀਤੀ ਅੰਦਰ ਚੱਕਰ ਤੇ ਐਂਜ ਲਾਇਆ ਸੀ ਵੀ ਤਾਂ ਮਾਨਸਲਵਾ ਰੱਖਿਆ ਸਾਡੇ ਲਈ ਮਾਨਸਲਵਾ ਯਾਰ ਤੁਸੀਂ ਮਨ ਤੁਹਾਡੇ ਨੂੰ ਨਹੀਂ ਲੱਗਦੀ ਤੇ ਨਾ ਖਾਓ ਨਹੀਂ ਵੈਸੇ ਤਰੀਕਾ ਕੋਈ ਨਹੀਂ ਹੈ ਫੈਸਲ ਭਾਈ ਤੁਸੀਂ ਇਹਦੇ ਘਰ ਕੀ ਲੈ ਕੇ ਆਏ ਬੱਚਿਆਂ ਲਈ 1600 ਦੀ 2 ਕਿਲੋ ਮਠਿਆਈ ਦਾ ਡੱਬਾ ਜਾ ਤੇ ਰਸਗੁੱਲਾ ਰੱਖ ਕੇ ਲਿਆ ਜਾ ਜਾ ਮੇਰੇ ਬੱਚਿਆਂ ਲਈ ਲਿਆਂਦਾ ਉਹਨੇ ਇਹ ਤੇ ਵੀ ਮੇਸੂ ਲਾ ਰਿਹਾ ਸੀ ਵੀ ਅੱਜ ਬੱਚੇ ਹੀ ਆ ਇਹ ਤੇ ਵੀ ਮੇਸੂ ਲਾ ਲਿਆ ਨਾ ਯਾਰ ਤੁਸੀਂ ਤਾਂ ਪਾਗਲ ਹੋ ਯਾਰ ਅਗਲੇ ਬੰਦੇ ਨੇ ਤੁਹਾਡਾ ਪੂਰੀ ਰਿਸਪੈਕਟ ਕੀਤੀ ਆ ਪੂਰੀ ਇੱਜ਼ਤ ਕੀਤੀ ਤੁਸੀਂ ਹੁਣ ਆਓ ਯਾਰ ਬਿਸਮਿਲਲਾ ਕਰੋ ਇਹਨਾਂ ਨੂੰ ਦੁੱਧ ਚ ਭਿਓ ਦੇ ਯਾਰ ਦੁੱਧ ਦੀ ਮੇਰੀ ਗੱਲ ਹੀ ਨਹੀਂ ਹੋਈ ਜਦੋਂ ਰੋਟੀ ਦੀ ਗੱਲ ਨਹੀਂ ਹੋਈ ਮੈਂ ਕਾਪੜ ਕਾ ਜ਼ਬਾਨ ਤੋਂ ਫਿਰਿਆ ਮੈਂ ਤੁਹਾਡੇ ਤੋਂ ਫਰੀਦ ਮੈਂ ਵੀ ਤੈਨੂੰ ਕਸਮ ਪਾਵਾਂਗਾ ਤੁਸੀਂ ਛੋਟੇ ਭਰਾ ਹੋ ਮੇਰੇ ਅੱਗੇ ਤੋਂ ਜਿਹਦੀ ਵੀ ਦਾਵਤ ਕਰੇ ਉਹਨੂੰ ਨਾਲ ਸਾਲਣ ਦਾ ਵੀ ਲਾਜ਼ਮੀ ਕਹੀ ਯਾਰ ਇਹ ਤੁਹਾਨੂੰ ਨਹੀਂ ਪਤਾ ਤੁਸੀਂ ਨਿਆਣੇ ਹੋ ਤੁਹਾਨੂੰ ਚੂਚੇ ਹੋ ਤੁਸੀਂ ਕੰਨ ਤਾਂ ਨਹੀਂ ਬੁਰਕੀ ਪਾਉਂਦੇ ਅੱਛਾ ਫਰੀਦ ਭਾਈ ਇਹ ਮੇਰੀ ਇਮਾਨਤ ਰੱਖ ਲਓ ਮਾਲਕ ਤੁਹਾਡੇ ਦਿਨ ਫਿਰੂਗੇ ਦੇ ਵਿੱਚ ਭੋਰਾ ਕਾਲੂ ਲਾ ਦੇ ਹੈ ਮੇਰੇ ਦਿਨ ਫਿਰ ਗਏ ਆ ਸਰਗੋਧੇ ਵਾਲੀ ਸਾਈਡ ਤੇ ਚਲੇ ਗਏ ਯਾਰ ਆ ਫੜ ਰੋਟੀ ਖਾ ਤੇਰੀ ਮਿਹਰਬਾਨੀ ਹੈ ਬੱਚਿਆਂ ਨਾਲ ਮੈਂ ਪੀਜ਼ਾ ਖਾਣ ਜਾ ਰਿਹਾ ਸੀ ਤੇ ਮੈਂ ਵਾਪਸ ਆ ਗਿਆ ਤੇ ਅੱਲਾ ਮਾਫੀ ਦੇ ਆ ਰਿਜ਼ਕ ਹਲਾਲ ਵਾ ਤਈਬ ਰਿਜ਼ਕ ਤੇਰੇ ਅੱਗੇ ਰੱਖਿਆ ਵਾ ਪੀਜ਼ਾ ਪਤਾ ਨਹੀਂ ਕਿੰਨਾ ਦੇ ਪੈਸਿਆਂ ਦਾ ਖਾਣਾ ਸੀ ਉਹ ਇਹ ਰਿਜ਼ਕ ਹਲਾਲ ਵੀ ਹੈ ਤੇ ਰਿਜ਼ਕ ਕਮਾਲ ਵੀ ਆ ਕੱਲੀ ਰੋਟੀ ਆ ਯਾਰ ਸੋਹਣੀ ਅੱਲਾ ਦੀ ਨਿਆਮਤ ਨੂੰ ਨਹੀਂ ਏਦਾਂ ਕਹੀਦਾ ਹੁੰਦਾ ਰੋਟੀ ਖਾਓ ਪਾਜੀ ਕਰ ਲੈ ਇਨਮਾ ਕਿਉਂ ਕੀ ਕਰਨਾ ਮੇਰੇ ਕੋ ਇੱਥੇ ਖਾਧੀ ਨਹੀਂ ਜਾਣ ਦੀ ਸਹੀ ਕਿਹਾ ਯਾਰ ਸਿਆਣਿਆਂ ਨੇ ਰੱਸੀ ਸਾਰੀ ਜ਼ਿੰਦਗੀ ਸਿੱਧੀ ਨਹੀਂ ਹੁੰਦੀ ਉਹ ਪਾ ਡਰਾਮਾ ਉਹ ਕੁੱਤੇ ਦੀ ਪੂਛ ਹੁੰਦੀ ਆ ਯਾਰ ਮਜ਼ਾ ਆ ਗਿਆ ਬਾਈ ਇੱਕ ਮਿੰਟ ਤੈਨੂੰ ਕੀ ਹੋਇਆ ਮਜ਼ਾ ਆ ਗਿਆ ਯਾਰ ਪਾਣੀ ਬਹੁਤ ਅੱਛਾ ਬਣਿਆ ਕਿਹਨੇ ਬਣਾਇਆ ਭਾਬੀ ਨੇ ਹਾਂ ਮਜ਼ਾ ਆ ਗਿਆ ਪਾਣੀ ਦਾ ਤੁਸੀਂ ਵੀ ਖਾ ਲਵੋ ਜੇ ਤੁਹਾਨੂੰ ਰਿਜ਼ਕ ਹਲਾਲ ਦੇ ਹੋ ਕਿੰਨਾ ਮਜ਼ਾ ਲੈ ਲੈ ਖਾਣ ਡਿਆ ਵਾ ਮਿੱਠਿਆ ਐਡਾ ਖੁਸ਼ ਨਾ ਹੋਏ ਪਾਣੀ ਵੀ ਇਹਦੇ ਘਰ ਦਾ ਨਹੀਂ ਹੈਗਾ ਇਹ ਮੀਂਹ ਦਾ ਇਕੱਠਾ ਹੋਇਆ ਵਾ ਲੋ ਜੀ ਭਾਜੀ ਦੇਸੀ ਘਿਓ ਦਾ ਤੜਕਿਆ ਪਾਣੀ ਆ ਇਹ ਤੜਕੇ ਭਰਿਆ ਵਾ ਤੂੰ ਉਹ ਭਾਜੀ ਕਿੱਦਾਂ ਉਹ ਚੱਲ ਜਾ ਕੰਮ ਕਰ ਉਹ ਯਾਰ ਗੱਲ ਤਾਂ ਸੁਣ ਓਏ ਬਸ ਓਏ ਤੇਰਾ ਐਡਾ ਕਿਤੇ ਉਹ ਗੱਲ ਤਾਂ ਸੁਣੋ ਯਾਰ ਉਹ ਤੇਰੀ ਗੱਲ ਨਹੀਂ ਸੁਣਨ ਦੇ ਉਹ ਯਾਰ ਉਹਨੇ ਤੇ ਮਠਿਆਈ ਲਾਇਆ ਸੀ ਤੁਸੀਂ ਕੀ ਲਿਆਂਦਾ ਸੀ ਅਸੀਂ ਤੇਰੇ ਲਈ ਬੰਦੂਕ ਲਾ ਕੇ ਆਉਨੇ ਹੁਣ ਇੱਥੇ ਜਾਈ ਨਾ ਉਹ ਯਾਰ ਗੱਲ ਸੁਣ ਗੱਲ ਤੇਰੀ ਕੰਮ ਦੀ ਹੈ ਹੀ ਨਹੀਂ ਜਾਣਦੇ ਪਾਗਲ ਜੇ ਇਹਨੂੰ ਯਾਰ ਨਹੀਂ ਕਹਿੰਦੇ ਆਪਣਾ ਭਰਾ ਪਛਾਣ ਲਾ ਕਿਹੜਾ ਤੇਰੇ ਨਾਲ ਆ ਕਿਹੜਾ ਨਹੀਂ ਤੇਰੇ ਨਾਲ ਸ਼ਹਿਜ਼ਾਦਾ ਲੱਗਾ ਬੈਠਿਆ ਜੂੜਾ ਜੀ ਹੋ ਗਿਆ ਪਾਣੀ ਦਾ ਬਹੁਤ ਮਜ਼ਾ ਆਇਆ ਕਾਲੀ ਮਿਰਚ ਪਾਈ ਪਾਣੀ ਦੇ ਵਿੱਚ ਤੁਰ ਕੇ ਪੂਰਾ ਅਦਰਕ ਪਿਆਜ ਥੋਮ ਟਮਾਟਰ ਸੋਹਣਾ ਪਾਣੀ ਛੋਟੇ ਗੋਸ਼ੇ ਦਾ ਪਾਣੀ ਹੈ ਅੱਜ ਕਿ ਰੋਟੀ ਖਾਣੀ ਹੈ ਬੈਠੇ ਹੈ ਇੱਕ ਗੱਲ ਕਹਿਣੀ ਸੀ ਮੈਂ ਤੁਹਾਨੂੰ ਕਸਮ ਲੱਗੇ ਤੇਰੀ ਵਾਲਦਾ ਮਾਜਦਾ ਜੀ ਸਾਡੀ ਵੀ ਵਾਲਦਾ ਵਾ ਤੈਨੂੰ ਪਤਾ ਅੱਜ ਫੌਤ ਕੀ ਹੋਈ ਆ ਕਿੱਥੇ ਤੂੰ ਮੇਰੇ ਲਈ ਮਰ ਗਿਆ ਮੈਂ ਤੇਰੇ ਲਈ ਮਰ ਗਿਆ